ਸੋ ਹੇ ਵਾਟਸਐਪ ਗਾਇਸ, ਕਿਵੇਂ ਸਾਰੇ ਜਾਣੇ। ਤੇ ਅੱਜ ਦੀ ਵੀਡੀਓ ਬਹੁਤ ਖਾਸ ਆ ਕਿਉਂਕਿ ਅੱਜ ਆਪਾਂ ਸਿੱਧੂ ਮੂਸੇਵਾਲ ਦਾ ਰੀਅਲਿਸਟਿਕ ਪੋਰਟਰੇਟ ਬਣਾਉਣ ਵਾਲੇ ਆ, ਜਿਸ ਬੰਦੇ ਦੀ ਹਰ ਆਰਟਿਸਟ, ਹਰ ਪੰਜਾਬੀ, ਹਰੇਕ ਬੰਦੇ ਦੇ ਦਿਲ ਵਿੱਚ ਜਗ੍ਹਾ ਹੈ ਤੇ ਉਹਨੂੰ ਸਾਰਿਆਂ ਵੱਲੋਂ ਹੀ ਯਾਦ ਕੀਤਾ ਜਾਂਦਾ ਹੈ। ਤੇ ਇਸ ਤੋਂ ਪਿਛਲੀ ਵੀਡੀਓ ਮੈंने ਨੋਜ਼ ਦੀ ਬਣਾਈ ਸੀ ਤੇ ਉਸ ਤੋਂ ਪਹਿਲਾਂ ਆਈ ਦੀ, ਤੇ ਮੈਂ ਇਹਨਾਂ ਦੇ ਟਿਊਟੋਰੀਅਲਸ ਬਣਾਏ ਸੀਗੇ ਤੇ ਅੱਜ ਆਪਾਂ ਹੁਣ ਫਿਰ ਉਹਨੂੰ ਯੂਜ਼ ਕਰਾਂਗੇ ਤੇ ਅੱਜ ਆਪਾਂ ਸਟੈਪ ਬਾय ਸਟੈਪ ਦੇਖਾਂਗੇ ਕਿ ਆਪਾਂ ਰੈਫਰੈਂਸ ਫੋਟੋ ਨੂੰ ਰੀਅਲਿਸਟਿਕ ਪੋਰਟਰੇਟ ਦੇ ਵਿੱਚ ਕਿਵੇਂ ਬਦਲ ਸਕਦੇ ਹਾਂ। ਸੋ ਆਪਾਂ ਸਟਾਰਟ ਕਰਦੇ ਹਾਂ ਸਿੱਧੂ ਮੂਸੇਵਾਲਾ ਪੈਨਸਿਲ ਸਕੈਚ। ਸਭ ਤੋਂ ਪਹਿਲਾਂ मैंने ਰੈਫਰੈਂਸ ਇਮੇਜ ਦੇਖ ਕੇ ਲਾਈਟ ਪੈਨਸਿਲ ਨਾਲ ਆਊਟਲਾਈਨ ਕਰਕੇ ਬੇਸ ਬਣਾ ਲਿਆ ਤੇ ਹੁਣ ਆਪਾਂ ਟਰਬਨ ਡਰਾ ਕਰਨੀ ਸਟਾਰਟ ਕਰਾਂਗੇ। ਇਹਨੂੰ ਮੈਂ ਚਾਰਕੋਲ ਪੈਨਸਿਲ ਨਾਲ ਹੀ ਬਣਾਇਆਗਾ। ਤੇ ਇੱਕ ਚੀਜ਼ ਹੋਰ, ਜਦੋਂ ਵੀ ਡਰਾਇੰਗ ਸਟਾਰਟ ਕਰਨੀ ਹੈ ਤਾਂ ਸੌਫਟ ਸਟ੍ਰੋਕਸ ਹੀ ਯੂਜ਼ ਕਰਨੇ ਨੇ, ਜ਼ਿਆਦਾ ਪ੍ਰੈਸ਼ਰ ਨਹੀਂ ਪਾਣਾ। ਜੇ ਆਊਟਲਾਈਨ ਗਲਤ ਹੋ ਗਈ, ਪੂਰਾ ਪੋਰਟਰੇਟ ਹੀ ਮਤਲਬ ਰੀਅਲਿਸਟਿਕ ਨਹੀਂ ਲੱਗਦਾ। ਸੋ ਥੋੜਾ ਪੇਸ਼ੈਂਸ ਰੱਖ ਕੇ ਰਫ ਸਕੈਚ ਬਣਾਉਣਾ, ਕਿਉਂਕਿ ਜੇ ਆਪਾਂ ਥੋੜਾ ਪੇਸ਼ੈਂਸ ਰੱਖ ਕੇ ਇੱਕ ਸਹੀ ਆਊਟਲਾਈਨ ਡਰਾ ਕਰ ਲਈਏ ਤਾਂ ਬਾਅਦ ਚ ਉਹਦੇ ਵਿੱਚ ਆਪਾਂ ਸ਼ੇਡਿੰਗ ਪਾ ਕੇ ਉਹਨੂੰ ਰੀਅਲਿਸਟਿਕ ਪੋਰਟਰੇਟ ਬਣਾ ਸਕਦੇ ਹਾਂ। ਤੇ ਹੁਣ ਆਪਾਂ ਬੀਅਰਡ ਤੇ ਮੁਸਟੈਚਿਸ ਡਰਾ ਕਰਾਂਗੇ ਤੇ ਹੁਣ ਆਪਾਂ ਬੀਅਰਡ ਤੇ ਸਮਾਲ ਸਟ੍ਰੋਕਸ ਹੀ ਰੱਖਾਂਗੇ। ਪੈਨਸਿਲ ਨੂੰ ਥੋੜਾ ਟਿਲਟ ਕਰਕੇ ਸ਼ਾਰਟ ਕਰਵਸ ਲਾਈਨ ਬਣਾਉਣੀਆਂ ਨੇ। ਸੋ ਫਿਰ ਇੱਥੇ ਆਪਾਂ ਹੁਣ ਆਈਜ਼ ਬਣਾਵਾਂਗੇ। ਆਈਜ਼ ਨੂੰ ਰੀਅਲਿਸਟਿਕ ਬਣਾਉਣ ਲਈ ਸੇਮ ਪ੍ਰੋਸੈਸ ਹੈ ਜਿਵੇਂ ਆਪਾਂ ਪਿਛਲੀ ਵੀਡੀਓ ਵਿੱਚ ਦੇਖਿਆ ਸੀ। ਤੁਸੀਂ ਆਈ ਬਟਨ ਤੇ ਕਲਿੱਕ ਕਰਕੇ ਵੀ ਦੇਖ ਸਕਦੇ ਹੋ। ਹੁਣ ਆਪਾਂ ਇਰੇਜ਼ਰ ਨਾਲ ਥੋੜਾ ਹਾਈਲਾਈਟਸ ਐਡ ਕਰਨੀਆਂ ਨੇ ਤਾਂ ਜੋ ਜਿਹੜੀ ਆਈਜ਼ ਨੇ ਉਹ ਰੀਅਲਿਸਟਿਕ ਬਣ ਜਾਣ। तो ਜੇ ਤੁਸੀਂ ਨੋਜ਼ ਡਰਾ ਕਰਨ ਦਾ ਵੀ ਟਿਊਟੋਰੀਅਲ ਦੇਖਣਾ ਚਾਹੁੰਦੇ ਹੋ ਤਾਂ ਲਿੰਕ ਮੈਂ ਆਈ ਬਟਨ ਨਾਲ ਕਨੈਕਟ ਕਰ ਦੂੰਗਾ, ਤੁਸੀਂ ਦੇਖ ਸਕਦੇ ਹੋ। ਨੋਜ਼ ਤੇ ਜਿਹੜੇ ਆਪਾਂ ਸ਼ੇਡਿੰਗ ਰੱਖਣੀ ਉਹ ਸਮੂਥ ਰੱਖਣੀ ਹੁੰਦੀ ਹੈ ਤੇ ਜਿਹੜਾ 3D ਇਫੈਕਟ ਬਲੈਂਡਿੰਗ ਨਾਲ ਹੀ ਆਉਂਦਾ ਗਾ। ਤੇ ਤੁਸੀਂ ਇਹਨੂੰ ਬਲੈਂਡ ਕਰਨ ਲਈ ਕਾਟਨ ਬਡਸ ਜਾਂ ਬਲੈਂਡਿੰਗ ਸਟੰਪ ਜਾਂ ਟਿਸ਼ੂ ਪੇਪਰ ਯੂਜ਼ ਕਰ ਸਕਦੇ ਹੋ। ਤੇ ਹਾਂ, ਸਕੈਚ ਬਣਾਉਂਦੇ ਹੋ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖੋ, ਜਿਹੜੀ ਵੀ ਤੁਸੀਂ ਸ਼ੇਡਿੰਗ ਕਰਦੇ ਹੋ ਉਹ ਆਪਾਂ ਹਾਰਸ਼ ਲਾਈਨਸ ਨਹੀਂ ਛੱਡਣੀਆਂ ਹੈਗੀਆਂ, ਉਹਨੂੰ ਬਲੈਂਡ ਕਰਨਾ ਹੈ ਤਾਂ ਜੋ ਜਿਹੜੀ ਸਮੂਥ ਸ਼ੇਡਿੰਗ ਹੈ ਹੋ ਸਕੇ।
ਤੇ ਇਹ ਹੁਣ ਸਕੈਚ ਦੀ ਫਾਈਨਲ ਸਟੇਜ ਹੈ। ਇਰੇਜ਼ਰ ਨਾਲ ਲਾਈਟ ਰਿਫਲੈਕਸ਼ਨਸ ਪੁਆਇੰਟ ਫਿਕਸ ਕਰਨੇ ਨੇ ਤੇ ਹੁਣ ਆਪਾਂ ਸਕੈਚ ਨੂੰ ਫਾਈਨਲ ਡਿਟੇਲਿੰਗ ਦੇ ਦਾਂਗੇ। ਸੋ ਸਿੱਧੂ ਮੂਸੇਵਾਲਾ ਦਾ ਪੈਨਸਿਲ ਪੋਰਟਰੇਟ ਕੰਪਲੀਟ ਹੋ ਗਿਆ ਤੇ ਹਰ ਲਾਈਨ ਹਰ ਡਿਟੇਲ ਵਿੱਚ ਉਹਦੀ ਯਾਦ ਹੈ। ਤੇ ਜੇ ਤੁਸੀਂ ਵੀ ਸਿੱਧੂ ਮੂਸੇਵਾਲਾ ਦੇ ਫੈਨ ਹੋ ਤਾਂ ਕਮੈਂਟ ਕਰੋ ਜਸਟਿਸ ਫॉर ਸਿੱਧੂ ਮੂਸੇਵਾਲਾ ਤੇ ਲੈਜੈਂਡ ਨੈਵਰ ਡਾਈਜ਼। ਤੇ ਹਾਂ ਜੇ ਤੁਹਾਨੂੰ ਸਕੈਚ ਵਧੀਆ ਲੱਗਿਆ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਨੈਕਸਟ ਵੀਡੀਓ ਵਿੱਚ ਆਪਾਂ ਸਿੱਖਾਂਗੇ ਕਿ ਆਪਾਂ ਲਿਪਸ ਕਿਵੇਂ ਡਰਾ ਕਰ ਸਕਦੇ ਹਾਂ ਤੇ ਤੁਹਾਡੇ ਕੋਲ ਕੋਈ ਵੀ ਕੁਐਰੀ ਹੈ ਤਾਂ ਤੁਸੀਂ ਕਮੈਂਟ 'ਚ ਪੁੱਛ ਸਕਦੇ ਹੋ। ਜੇ ਤੁਹਾਨੂੰ ਅਜੇ ਤੱਕ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ ਤਾਂ ਇਹ ਆਈਡੀ ਹੈ ਤਾਂ ਤੁਸੀਂ ਫੋਲੋ ਕਰ ਸਕਦੇ ਹੋ ਤੇ ਮਿਲਦੇ ਤੁਹਾਨੂੰ ਨੈਕਸਟ ਵੀਡੀਓ ਵਿੱਚ। ਬਾਏ।